ਰਣਜੀਤ ਸਿੰਘ ਪਿੰਡ ਕਲਾਰਾ ਜ਼ਿਲ੍ਹਾ ਪਟਿਆਲਾ ਦਾ ਤਹਿਸੀਲ ਸਮਾਣਾ। 6 ਸਾਲਾਂ ਤੋਂ ਡੈਰੀ ਫਾਰਮ ਕਰਦੇ ਹਾਂਗੇ ਵੀ ਜੋ ਕਿ ਸਾਡੇ ਪਹਿਲਾਂ ਡੰਗਰ ਰਹਿਣ 'ਚ ਪਿੱਠ ਵੀ ਬਹੁਤ ਸੀਗੀ, ਬਹੁਤ ਡੰਗਰ ਰਹਿਣ 'ਤੇ ਪਿੱਠ ਦੇ ਬੱਚੇ ਵੀ ਬਹੁਤ ਗਿਰਦੇ ਸੀਗੇ। ਉਹਦੇ ਕਾਰਨ ਸਾਨੂੰ ਬਹੁਤ ਦਿੱਕਤ ਆ ਰਹੀ ਸੀ। ਫਾਰਮ ਛੱਡਣ ਤੱਕ ਸਾਡਾ ਧਿਆਨ ਸੀਗਾ ਵੀ ਬਹੁਤ ਬੁਰਾ ਹਾਲ ਸੀਗਾ, ਜੋ ਕਿ ਸਾਨੂੰ 10 ਭਾਈ ਬਾਰੇ ਅਸੀਂ ਫਿਰ ਇਹ ਮਿੰਨਤ ਵਰਤਿਆ। ਪਹਿਲਾਂ ਅਸੀਂ ਬੜੇ ਪ੍ਰੋਜੈਕਟ ਵਾਸਤੇ ਸਾਰੇ ਪਾਏ ਸੀਗੇ, ਪਰ ਕਿਸੇ ਨੇ ਸਾਨੂੰ ਕੰਪਨੀ ਬਾਰੇ ਪਤਾ ਲੱਗਿਆ। ਫਿਰ ਅਸੀਂ ਡਾਕਟਰ ਨਾਲ ਗੱਲ ਕਰੀ, ਜੋ ਕਿ ਸਾਨੂੰ ਇਹਨੇ ਵਧੀਆ ਰਿਜ਼ਲਟ ਦਿੱਤਾ। ਹੁਣ 2 ਸਾਲਾਂ ਤੋਂ ਪਾ ਰਹੇ ਸਾਡੇ ਡੰਗਰਾਂ ਦੀ ਟ੍ਰੇਨਿੰਗ ਬਹੁਤ ਹੈਗੀ, ਸਾਰੇ ਡੰਗਰ ਪੂਰੇ ਨੇ, ਵਧੀਆ ਪੂਰੀ ਵਧੀਆ ਚੀਜ਼ ਹੈਗੀ। ਬਾਕੀ ਬੱਚਾ ਪਹਿਲਾਂ ਬੱਚੇ ਬਹੁਤ ਗੇਰਦੀਆਂ ਸੀਗੀਆਂ, ਹੁਣ ਕੋਈ ਪ੍ਰੋਬਲਮ ਨਹੀਂ ਹੈਗੀ। ਪਹਿਲਾਂ ਸਾਡਾ ਫਾਰਮ ਸੀਗਾ, ਅਸੀਂ ਫੀਡ ਵੀ ਇਹਨਾਂ ਦੇ ਤੌਰ 'ਤੇ ਪਾ ਰਹੇ ਹਾਂ, ਕਿਵੇਂ ਸਾਰਾ ਫੀਡ ਕਰਵਾ ਕੇ ਉਵੇਂ ਕਿਵੇਂ ਦੇ ਰਹੇ ਨੇ ਆਪਾਂ ਨੂੰ ਵੀਰ ਜੀ। ਬਾਕੀ ਵਧੀਆ ਸਾਨੂੰ ਦੁੱਧ ਦੀ ਪੈਦਾਵਾਰ ਹੈਗੀ, ਹੁਣ ਵਧੀਆ ਪੇਸ਼ੈਂਟ ਚੱਲ ਰਹੇ ਨੇ ਸਾਡੇ। ਹੁਣ ਜੀ ਕਰਦਾ ਹੈਗਾ ਵੀ ਅਸੀਂ ਹੋਰ ਵਧਾਵਾਂਗੇ, ਫਾਰਮ ਬਹੁਤ ਜ਼ਿਆਦਾ ਕਰਨਾ ਹੈਗਾ। ਉਹ ਵੀ ਇਹ ਕੰਪਨੀ ਕਰਕੇ ਨਹੀਂ ਅਸੀਂ ਵਧਾਉਣਾ ਸੀਗਾ, ਨਹੀਂ ਤਾਂ ਸਾਡੇ ਵਿਕੀ ਪਏ ਸੀਗੇ। ਸਾਰੇ ਪ੍ਰੋਡਕਟ ਵਧੀਆ ਨੇ, ਬਹੁਤ ਵਧੀਆ ਨੇ ਵੀ। ਉਹਦੇ ਕਰਕੇ ਤੁਸੀਂ ਇਹਨਾਂ ਨਾਲ ਜੁੜੋ। ਜੋ ਡਾਕਟਰ ਸਾਹਿਬ ਨੇ ਬਹੁਤ ਵਧੀਆ ਨੇ, ਉਹ ਆਪੇ ਡੰਗਰ ਚੈੱਕ ਕਰਕੇ ਜਾਂਦੇ ਨੇ, ਜੋ ਕਿ 40 ਦਿਨਾਂ ਦਾ ਡੰਗਰ ਬੈਡੀਆਂ ਚੈੱਕ ਕਰ ਦਿੰਦੇ। ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦੇ ਬਾਈਆਂ ਦਾ।